मोला जट शुरू होने में 2 मिनट रहते हैं। अब देखें कि 2 मिनट में बाद कैसे फिल्म स्टार्ट होती है। बाली ते असी अज तक सेक रहे हैं। इंतकाम ते इंसान दी इस जंग ने इंसानियत नु सिर्फ खंडर ते कब्रस्तान दिते। पर ना इंतकाम बाज आया, ना इंसान दी बर्दाश्त मुक्की। इस बर्दाश्त दी इंतहा ने एक जट नु जन्म दिता। इंतकाम दी इंतहा ओदे सिर ते जीवा नत ले आया। ते आखीर एक घनेरी रात च उन्हें सरदार जट से कर दिता अपना आखरी बार। Thank you.
ਇੰਨਾ ਨੱਸ ਕੇ ਤੂੰ ਬੰਦਿਆਂ ਦੇ ਕਾਠੇ ਚ ਇੰਜ ਡਿੱਗੀ ਐ ਜਿਵੇਂ ਸਾਰੇ ਮੈਨੂੰ ਕੁੱਤੇ ਵਾਂਗੂ ਪੈ ਜਾਣਗੇ। ਪਰ ਇਹ ਸਾਰੇ ਤੇ ਪੱਥਰ ਹੀ ਹੋ ਗਏ। ਓਏ ਕੋਈ ਤੇ ਮੇਰੇ ਗੱਲ ਪਾ, ਮੈਨੂੰ ਗਾਲਾਂ ਕੱਢੋ। ਓਏ ਤੁਹਾਡੇ ਪਿੰਡ ਦੀ ਇੱਜ਼ਤ ਚੁੱਕਣਾ। ਮੈਨੂੰ ਲੱਗਦਾ ਮੈਂ ਇਹਨਾਂ ਦੇ ਸਾਹਮਣੇ ਤੇਰੀ ਇੱਜ਼ਤ ਵੀ ਲੁੱਟ ਲਵਾਂ ਨਾ। ਇਹਨਾਂ ਨੇ ਕੁਛ ਨਹੀਂ ਕਹਿਣਾ, ਚਲਾ ਛੱਡ ਦੇ ਮੈਨੂੰ। ਉਹ ਮੇਰੀ ਮੰਗ ਤਾਂ ਦੂਰ ਹੋ ਜਾਣਾ, ਨਹੀਂ ਤੇ ਅਜਾ ਹੋ ਜਾਏਗਾ ਜੇ ਤੂੰ ਸੋਚ ਵੀ ਨਹੀਂ ਸਕਦਾ। ਭਾਵੇਂ ਝੂਠੀ ਬੋਲਿਆ ਪਰ ਤੇਰੇ ਦਾਵੇ ਦਾ ਸਵਾਦ ਕਮਾਲ ਆ। ਓਏ ਗਰੀਬਾਂ ਦੀ ਕੁੜੀਆਂ ਚੁੱਕਣ ਵਾਲੇ ਨੂੰ ਆਪਣੀ ਭੈਣ ਕਿਉਂ ਭੁੱਲ ਜਾਂਦੀ ਹੈ? ਮੇਰੇ ਪੁੱਤਰ ਤੇ ਰਹਿਮ ਕਰ ਦੇ, ਮੇਰੇ ਪੁੱਤਰ ਤੇ ਰਹਿਮ ਕਰ ਦੇ। ਉਹ ਮੇਰੇ ਬਰਾਬਰ ਜਾਗ, ਉਹ ਮੇਰੇ ਬਰਾਬਰ ਜਾਗ, ਮੇਰੇ ਪੁੱਤਰ ਨੂੰ ਮਾਫ ਕਰ ਦੇ। ਚੱਲ ਮਾਫ ਕਰ ਦੇ, ਸ਼ਾਬਾਸ਼ ਮਾਫ ਕਰ ਦੇ। ਮਾਫ ਕੀਤਾ, ਹਾਂ ਸਾਨੂੰ ਤਰਸ ਆ ਗਿਆ ਤੇਰੇ ਤੇ, ਮਾਫ ਕੀਤਾ। ਖੁਸ਼ ਹੈ? ਡਰਨਾ ਛੱਡ ਦੇ, ਮਰਨਾ ਸਿੱਖ ਲੈ, ਮੌਲਾ ਪੀ ਬਣ ਜਾਏਗਾ। ਦਾਰੂ ਲਿਆ। ਅੱਛਾ ਤੇ ਫਿਰ ਮੌਲੇ ਵਾਂਗੂ ਮੈਦਾਨ ਚ ਲੜਦਾ ਕਿਉਂ ਨਹੀਂ? ਕੋਈ ਮੇਰੇ ਝੋੜਦਾ ਹੋਵੇ ਤੇ ਲੜਾ ਨਾ। ਜਿਸ ਦਿਨ ਕੋਈ ਫੰਨੇ ਖਾਂ ਜੇ ਆਇਆ ਨਾ ਮੇਰੇ ਸਾਹਮਣੇ, ਉਸ ਦਿਨ ਤੁਸੀਂ ਮੇਰੀ ਫੜਕ ਵੇਖਣਾ ਤੇ ਮੇਰੀ ਫੜਕ ਵੇਖਣਾ ਤੇ ਮੇਰੀ ਨਹੀਂ
ਨਹੀਂ ਨਹੀਂ ਨਹੀਂ ਇਹਨੇ ਪੀਤੀ ਹੋਈ ਹੈ, ਛੱਡ ਦਿਓ, ਚੱਲ ਮਲਿਆ ਘਰ ਚੱਲ। ਮਲਿਆ ਮਾਂ ਨੇ ਤੈਨੂੰ ਸਿਰਫ ਮੈਦਾਨ ਚ ਲੜਨ ਦੀ ਇਜਾਜ਼ਤ ਦਿੱਤੀ ਹੈ, ਘਰ ਘਰ ਚੱਲ, ਛੱਡ ਦੇ, ਚੱਲ ਚੱਲ। ਮੈਨੂੰ ਵੀ ਭੁੱਲ ਜਾਣਾ, ਮਾਂ ਵੀ ਭੁੱਲ ਜਾਣਾ, ਆਪਣੇ ਆਪ ਨੂੰ ਵੀ ਭੁੱਲ ਜਾਣਾ। ਤੂੰ ਚੰਗੀ ਤਰ੍ਹਾਂ ਜਾਣਦਾ ਤੂੰ ਕਿਹਦੇ ਨਾਲ ਪੰਗਾ ਲਿੱਤਾ, ਇੱਥੇ ਨੇ ਮੌਤ ਦੇ ਕੁਏ ਵਾਲੇ ਪਹਿਲਵਾਨ ਨਹੀਂ, ਨਸਲਾਂ ਮੁਕਾਉਣ ਵਾਲੇ ਜਾਨਵਰ ਨੇ ਮੌਲਿਆ, ਜਾਨਵਰ ਨੇ ਮਾਰ ਦੇ ਮੈਨੂੰ, ਤੂੰ ਮੈਨੂੰ ਮਾਰ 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 ਦੇ ਮੈਨੂੰ ਮਾਰ, ਸਾੜ ਦੇ ਸਾਰੇ ਪਿੰਡ ਨੂੰ, ਜਾ ਜਾ ਸਾੜ ਦੇ ਜਾ, ਸਾਡੇ ਘਰ ਨੂੰ ਵੀ ਡਰਾ ਦੇ, ਜਿੱਥੇ ਦਾਨੀ ਰੋਜ਼ ਦੀਵਾਰਾਂ ਨਾਲ ਟਕਰਾ ਮਾਰ ਮਾਰ ਕੇ ਨਾ ਤੇਰੀ ਖੈਰੀਆਂ ਦੀਆਂ ਦੁਆਵਾਂ ਮੰਗਦੀ ਹੈ, ਜਾ ਵੱਡਾ ਬਦਮਾਸ਼ ਹੈ ਤੂੰ। ਸਫ਼ਰ ਤੇ ਮੈਂ ਗਵਾਚ ਗਿਆ ਤੇ ਫਿਰ ਤੈਨੂੰ ਇਸ ਤਰ੍ਹਾਂ ਲੱਭ ਲਵਾਂਗੀ ਜਿਵੇਂ ਚੰਨ ਨੂੰ ਚਕੋਰ ਲੱਭਦਾ ਹੈ। ਕੱਲ ਸੂਰਜ ਸਿਰ ਤੇ ਆ ਜਾਏ ਤੇ ਹੀ ਜੋਸ਼ ਤੇ ਜਜ਼ਬਾ ਲੈ ਕੇ ਕੋਠ ਮਿੱਠਣ ਦੇ ਉਜੜੇ ਮਹਿਲ ਚ ਆ ਜਾਵੀ, ਤੈਨੂੰ ਤੇਰੇ ਸਵਾਲਾਂ ਦਾ ਜਵਾਬ ਮਿਲ ਜਾਏਗਾ। ਤੇਰੀ ਤੇਰੀ